सत श्री अकाल, मैं हां दीपिका खोसला ते टीवी पंजाब दे खबरां दे इस बुलेटिन च तुहाडा स्वागत है। सब तो पहला चात पाउंदे हां अज दीआं खास खास खबरां उत्ते। आगामी चोणां लई अकाली दल ते भाजपा दा होया गठजोड़, आम आदमी पार्टी दे बुलारे मालविंदर सिंह कंग ने कीता वड्डा दावा। कंग ने कहा भाजपा ने सुखबीर बादल ते विक्रम मजीठिया दे चोण ना लड़न दी रखी शर्त। आम आदमी पार्टी नाल संभावित गठजोड़ कारण कांग्रेस च बनी टकरा दी स्थिति। बरिंदर ढिल्लों मगरों प्रताप बाजवा ने विन्ने रवनीत बिट्टू ते निशाने। बाजवा ने कहा कुछ लोग गठजोड़ ले काले और आम आदमी पार्टी दी टिकट ले सकते ने। कोटकपुरा गोलीकांड मामले च नवा मोड़, पुलिस दी गोली नाल जख्मी नहीं होया सी प्रदर्शनकारी अजीत सिंह। सिट ने अदालत च पेश कीते चलान च दावा कीता कि किसी होर प्रदर्शनकारी वालों चलाई गोली अजीत सिंह दे लगी। श्रोमणी अकाली दल नूं वड्डा झटका, साबका संसदी सकत्तर प्रकाश चंद गर्ग सुखदेव सिंह ढींडसा की अगवाई वाले श्रोमणी अकाली दल संयुक्त विच होए शामिल। प्रकाश चंद गर्ग बादल परिवार नाल नाराजगी दे चलदे पहले ही दे चुके सन अपना अस्तीफा। अते दुनिया भर विच बड़ी श्रद्धा नाल मनाया जा रहा श्री गुरु ग्रंथ साहिब जी का पहला प्रकाश पुरब। इस मौके श्री हरिमंदर साहिब नूं फुल्लां नाल सजाया गया। देश विदेश तो पुजी वड्डी गिणती विच संगत होई श्री हरिमंदर साहिब विखे नतमस्तक। ते हुण खबरां दा विस्थार। आम आदमी पार्टी के बुलारे मालविंदर सिंह कंग ने अकाली भाजपा गठजोड़ नूं लैके वड्डा बयान दिता है। कंग ने कहा कि अकाली दल आने वाली लोकसभा चोणां दे मद्देनज़र भाजपा नाल गठजोड़ कर चुका है। अकाली दल नाल गठजोड़ करन लई भाजपा ने शर्त रखी है कि सुखबीर बादल अते विक्रम सिंह मजीठिया चोणां नहीं लड़नगे अते सिर्फ हरसिमरत कौर बादल ही चोणां लड़नगे। कंग ने कहा कि भाजपा का मनना है कि सूबे के किसानां नाल जो धक्का होया उसनूं लैके पंजाब दी जनता च सुखबीर अते मजीठिया खिलाफ बहुत नफरत है अते इसलिए पार्टी उन्हां नूं चोण लड़न की इजाजत नहीं देवेगी। कंग ने कहा कि अकाली भाजपा का एक गठजोड़ सिरे चढ़ गया है। जनता की नाराजगी के डर तो अजे इस गठजोड़ का ऐलान नहीं किया जा रहा। दूजे पासे अकाली लीडर विरसा सिंह बलटोहा ने भाजपा नाल गठजोड़ दीआं किसी भी तरह दीआं संभावनावां तो इनकार किया है। पार्टियां दे आपसी गठजोड़ नूं लैके सियासत दिनों दिन गरमाउंदी जा रही है। हुण आम आदमी पार्टी दे मुख बुलारे मालविंदर कंग ने अकाली भाजपा गठजोड़ नूं लैके वड्डा खुलासा कीता है। उन्हां दा कहना है कि अकाली दल आउण वाली लोकसभा चोणां दे मद्देनज़र भाजपा नाल गठजोड़ कर चुका है। उन्हां नाल इह वी दस्सिया कि अकाली दल नाल गठजोड़ करन लई भाजपा ने शर्त भी रखी है कि सुखबीर बादल ते विक्रम सिंह मजीठिया चोणां नहीं लड़नगे, सिर्फ हरसिमरत कौर बादल ही चोणां लड़नगे क्योंकि किसानों नाल होए धक्के कारण सुखबीर बादल ते विक्रम मजीठिया तो लोग नाराज ने। अनहोली, मैं शब्द वरत्या अनहोली अलायंस, क्योंकि एक पासे साढ़े 700 तो वध किसानां दी मौत दी जिम्मेवार भाजपा ते दूजे पासे गुरु साहब दी बेअदबी दे दोषियों नूं बचाउण वाली अकाली दल बादल। और इस अनहोली अलायंस नूं पंजाब दे लोग कदी मूंह नहीं लाउणगे। मेरा इन्हां नूं चैलेंज है कि तुसीं आ जिहड़ा डम्मी एक्सरसाइज कीती है कि हलका इंचार्ज लाता जी, फलाना लाता, यह सारा लोगों दी अखां ते धूल पाउण दी गल है, लोगों नूं गुमराह करन दी गल है। असल गल ते है कि हरसिमरत कौर बादल जिहड़े मैंबर पार्लियामेंट भी है और सुखबीर सिंह बादल दे धर्म पत्नी है, उन्होंने पुरजोर कोशिश की, लम्मा समा उन्होंने जद्दोजहद की कि जेड़ा अंडर द टेबल बिहाइंड द कर्टन चल रहा हुण खुल के मैदान च आइए और भाजपा ना हाथ मिलाइए, क्योंकि सुखबीर सिंह बादल का यह कहना है नहीं तो साडा वटिया ही कुछ नहीं जाना, साढ़े पल्ले ही कुछ नहीं है, पंजाब के लोग नफरत करते हैं। सो ये अनहोली अलायंस नू लैके मैं तुहाडे नाल रूबरू होया, इन्होंने डिस्कलोज नहीं करना और यह बहुत पुख्ता खबर है, बहुत ही तथ्यों पर आधारित खबर है कि जेड़ा भाजपा और अकाली दल बादल पार्टी का अलायंस हो चुकिया है, जिदे च हरसिमरत कौर बादल इलेक्शन लड़ूगी, सुखबीर सिंह बादल और विक्रम मजीठिया की कंडीशन जी भाजपा ने लाई आ, क्योंकि लोग उन्होंने नफरत करते रिस्क नहीं ले सकते। इस पूरे मामले ते श्रोमणी अकाली दल दे सीनियर आगू बिरसा सिंह बटोहा दा प्रतिकरम सामने आया है। उन्हां कहा है कि बीजेपी ते अकाली दल विच गठजोड़ वर्गी कोई गल नहीं, नाले उन्हां आम आदमी पार्टी ते कांग्रेस ते जम के निशाने साधे ने। 10 मिंट होए है सरदार सुखबीर सिंह बादल नाल लगभग
एक घंटा मेरी मीटिंग हुई है, असीं राजनीतिक विचारां कीतियां ने, ना तो उस तो पहलो तक कोई गल हैगी सी ते ना 10 मिनट पहलो तक कोई गल हैगी सी जी, ते ना कोई गल दी संभावना ते ना कोई गल दी चर्चा है। हुण जे केवल ते केवल इन्होंने सियासत यही करनी है, पुठियां सिद्धियां गल्लां करके राजनीतिक शोषण छड़ के, ਉਹ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਜੀ। ਪਰ ਸਾਡਾ ਇੱਕੋ ਸਵਾਲ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰੇ ਕਿ ਜਿਹਨੂੰ ਇਹ ਕਹਿੰਦੇ ਕਰਪਟ ਪਾਰਟੀ ਜੀ, ਹਾਂਜੀ ਸੋਨੀਆ ਗਾਂਧੀ ਤੋਂ ਲੈ ਕੇ ਤੇ ਥੱਲੇ ਤੱਕ, ਹਾਂਜੀ ਹਰੇਕ ਨੂੰ ਇਹਨਾਂ ਨੇ ਕਟਹਿਰੇ 'ਚ ਖੜਾ ਕੀਤਾ ਆ, ਖਾਸ ਕਰਕੇ ਕਾਂਗਰਸ ਪਾਰਟੀ ਨੂੰ ਕਰਪਸ਼ਨ ਦੇ ਮਾਮਲੇ ਚ, ਦੇਸ਼ ਨੂੰ ਲੁੱਟਣ ਦੇ ਮਾਮਲੇ ਚ, ਦੇਸ਼ ਨੂੰ ਤਬਾਹ ਕਰਨ ਦੇ ਮਾਮਲੇ ਚ, ਇਹਨਾਂ ਦੇ ਸ਼ਬਦਾਂ ਦੇ ਅਨੁਸਾਰ ਜੀ। ਤੇ ਉਸ ਪਾਰਟੀ ਨਾਲ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਇਹਨਾਂ ਦੇ ਕਰਤਾ ਕਰਤਾ ਰਾਘਵ ਚੱਡਾ ਜੀ ਨੇ ਗੱਠਜੋੜ ਕਿਉਂ ਕੀਤਾ ਆ, ਕੀ ਮਜਬੂਰੀ ਸੀ ਜਾਂ ਇਹਦੇ ਨਾਲ ਕੀ ਪੰਜਾਬ ਦਾ ਸੌਲੂਗਾ, ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸਪਸ਼ਟ ਕਰਨਾ। 2024 ਦੇ ਲੋਕ ਸਭਾ ਚੋਣਾਂ ਨੂੰ ਲੈ ਕੇ ਪਾਰਟੀਆਂ ਇੱਕ ਦੂਜੇ ਨਾਲ ਗੱਠਜੋੜ ਕਰਨ ਵਿੱਚ ਲੱਗੀਆਂ ਹੋਏ ਨੇ। ਇਸ ਦੇ ਚੱਲਦੇ ਵਿਰੋਧੀ ਪਾਰਟੀਆਂ ਦੇ ਆਗੂ ਦੂਸਰੀਆਂ ਪਾਰਟੀਆਂ ਤੇ ਨਿਸ਼ਾਨੇ ਸਾਧ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਬੀਜੇਪੀ, ਅਕਾਲੀ ਦਲ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਕੀ ਸਮੀਕਰਨ ਬਣਦੇ ਨੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਕੇ ਲੋਕ ਸਭਾ ਚੋਣਾਂ ਲੜਨ ਦੇ ਮੁੱਦੇ ਉੱਤੇ ਕਾਂਗਰਸ ਪਾਰਟੀ ਦੇ ਅੰਦਰ ਟਕਰਾਅ ਦੀ ਸਥਿਤੀ ਬਣਦੀ ਜਾ ਰਹੀ ਹੈ। ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਬਿੱਟੂ ਦੀ ਚੁਣੌਤੀ ਮਗਰੋਂ, ਜਿੱਥੇ ਪਹਿਲਾਂ ਕਾਂਗਰਸ ਦੇ ਯੂਥ ਪ੍ਰਧਾਨ ਬਰਿੰਦਰ ਢਿੱਲੋਂ ਨੇ ਬਿੱਟੂ ਉੱਤੇ ਸਵਾਲ ਚੁੱਕੇ ਸਨ, ਉੱਥੇ ਹੀ ਹੁਣ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਬਿੱਟੂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਬਾਜਵਾ ਨੇ ਕਿਹਾ ਕਿ ਜਿਸ ਨੂੰ ਜ਼ਿਆਦਾ ਕਾਹਲੀ ਹੈ ਉਹ ਆਮ ਆਦਮੀ ਪਾਰਟੀ ਕੋਲੋਂ ਟਿਕਟ ਲੈ ਲਵੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਹਾਈਕਮਾਂਡ ਨੇ ਸਾਡੇ ਕੋਲੋਂ ਰਿਪੋਰਟ ਲੈਣੀ ਹੈ ਕਿ ਸੂਬੇ ਵਿੱਚ ਆਪ ਨਾਲ ਗੱਠਜੋੜ ਕੀਤਾ ਜਾਵੇ ਜਾਂ ਨਹੀਂ। ਸੂਬਾ ਕਾਂਗਰਸ ਗੱਠਜੋੜ ਦੇ ਪੱਖ ਵਿੱਚ ਨਹੀਂ ਹੈ, ਪਰ ਕਈ ਜਣੇ ਗੱਠਜੋੜ ਕਰਨ ਲਈ ਬੜੇ ਕਾਲੇ ਨੇ, ਉਹ ਜਦੋਂ ਚਾਹੁਣ ਆਮ ਆਦਮੀ ਪਾਰਟੀ ਦੀ ਟਿਕਟ ਉੱਤੇ ਚੋਣ ਲੜ ਸਕਦੇ ਨੇ। ਪਿਛਲੇ ਦਿਨੀ ਰਵਨੀਤ ਬਿੱਟੂ ਨੇ ਕਿਹਾ ਸੀ ਕਿ ਰਾਸ਼ਟਰੀ ਪੱਧਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਰਮਿਆਨ ਗੱਠਜੋੜ ਹੋ ਚੁੱਕਾ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਰਮਿਆਨ ਗੱਠਜੋੜ ਦਾ ਵਿਰੋਧ ਕਰਕੇ ਕਾਂਗਰਸ ਦੇ ਵਰਕਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ ਦੀ ਚੁਣੌਤੀ ਮਗਰੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਬਿੱਟੂ ਨੂੰ ਜਵਾਬ ਦਿੱਤਾ ਹੈ। ਬਾਜਵਾ ਨੇ ਕਿਹਾ ਕਿ ਜਿਸ ਨੂੰ ਜ਼ਿਆਦਾ ਕਾਹਲੀ ਹੈ ਉਹ ਆਮ ਆਦਮੀ ਪਾਰਟੀ ਕੋਲੋਂ ਟਿਕਟ ਲੈ ਲਵੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਹਾਈਕਮਾਂਡ ਨੇ ਸਾਡੇ ਕੋਲੋਂ ਰਿਪੋਰਟ ਲੈਣੀ ਹੈ ਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਕੀਤਾ ਜਾਵੇ ਜਾਂ ਨਾ। ਸਾਨੂੰ ਦੋਨਾਂ ਨੂੰ ਉਸ ਮੀਟਿੰਗ ਚ ਬੁਲਾਇਆ ਤੇ ਜਿਹੜਾ ਪੰਜਾਬ ਦਾ ਸਟੇਟ ਯੂਨਿਟ ਹੈ ਉਹ ਪੰਜਾਬ ਦੇ ਲੋਕਾਂ ਦੇ ਆਵਾਜ਼ ਦੀ ਤਰਜਮਾਨੀ ਕਰਨ ਵਾਸਤੇ, ਪੰਜਾਬ ਦਾ ਵਰਕਰ ਕੀ ਚਾਹੁੰਦਾ, ਸਾਡੇ ਪਿੰਡਾਂ ਚ ਬੈਠਾ, ਸਾਡਾ ਕਸਬਿਆਂ ਚ ਤੇ ਸ਼ਹਿਰਾਂ ਚ ਬੈਠਾ, ਸਾਡੇ ਬਲਾਕਾਂ ਦੇ ਪ੍ਰਧਾਨ ਕੀ ਚਾਹੁੰਦੇ ਨੇ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਕੀ ਚਾਹੁੰਦੇ ਨੇ, ਸਾਡੇ ਕੈਂਡੀਡੇਟ ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈ, ਸਾਡੇ ਹਾਰੇ ਹੋਏ MLA, ਸਾਡੇ ਜਿੱਤੇ ਹੋਏ MLA, ਸਾਡੀ ਸਟੇਟ ਬਾਡੀ, ਉਹਦੀ ਜਾਣਕਾਰੀ, ਉਹਦੀ ਰਿਪੋਰਟ ਸਾਡੇ ਕੋਲੋਂ ਨਾ ਲੈਣੀ ਹੈ ਕਿ ਕੀ ਇਹ ਝਾੜੂ ਵਾਲਿਆਂ ਨਾਲ ਅਸੀਂ ਕੋਈ ਸਮਝੌਤਾ ਕਰਨਾ ਕਿ ਨਹੀਂ ਕਰਨਾ, ਮੈਨੂੰ ਥੋੜਾ ਜਿਹਾ ਚਾਨਣਾ ਪਾ ਦਿਓ, ਅਸੀਂ ਤੁਹਾਡੀ ਤਰਜਮਾਨੀ ਉੱਥੇ ਰੱਖ ਸਕੀਏ। ਜਿਹੜੇ ਨਹੀਂ ਚਾਹੁੰਦੇ ਉਹ ਬਾਹਾਂ ਖੜੀਆਂ ਕਰੋ ਤੇ ਹੁਣ ਤੁਸੀਂ ਬਾਹਾਂ ਥੱਲੇ ਕਰ ਲਓ, ਜਿਹੜਾ ਚਾਹੁੰਦਾ ਇੱਕ ਅੱਧਾ ਉਹ ਵੀ ਕੋਈ ਬਾਹ ਖੜੀ ਕਰ ਦੇ, ਇਹ ਨਾ ਕੋਈ ਕਹੇ ਕਿ ਨਾ ਵਾਲਿਆਂ ਦੇ ਬਾਹ ਖੜੀਆਂ ਕਰਾ ਲਈਆਂ, ਬਾਕੀ ਪੁੱਛਿਆ ਕਿਸੇ ਤੇ। ਮੈਂ ਇਸੇ ਸਟੇਜ ਉੱਤੋਂ ਆ, ਮੇਰੇ ਵੱਲ ਧਿਆਨ ਕਰਿਓ ਮੇਰੇ ਵੀਰੋ, ਜਿਹੜੇ ਬੜੇ ਕਾਹਲੇ ਨੇ ਸਮਝੌਤਾ ਕਰਨ ਚ, ਸਟੇਟ ਯੂਨਿਟ ਤਾਂ ਨਹੀਂ ਜੇ ਚਾਹੁੰਦਾ, ਜਿਹੜੇ ਬੜੇ ਕਾਹਲੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਹੈ, ਸਾਡਾ ਸਮਝੌਤਾ ਤੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਤੇ ਜਿਹਦਾ ਦਿਲ ਬਹੁਤ ਜ਼ਿਆਦਾ ਉਧਰਿਆ ਉਹਨਾਂ ਕੋਲੋਂ ਟਿਕਟ ਲੈ ਲਓ ਜਾ ਕੇ, ਉਹ ਸਮਝਦਾ ਮੈਂ ਕਿਹਨੂੰ ਕਹਿ ਰਿਹਾ। ਪੰਜਾਬ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਕੇ ਲੋਕ ਸਭਾ ਚੋਣਾਂ ਲੜਨ ਦੇ ਮੁੱਦੇ ਤੇ ਕਾਂਗਰਸ ਪਾਰਟੀ ਅੰਦਰ ਟਕਰਾਅ ਦੀ ਸਥਿਤੀ ਬਣਦੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪੰਜਾਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਬਰਿੰਦਰ ਢਿੱਲੋਂ ਨੇ ਵੀ ਬਿੱਟੂ ਤੇ ਨਿਸ਼ਾਨੇ ਸਾਧੇ ਸਨ। ਪੰਜਾਬ ਕਾਂਗਰਸ ਦਾ ਮੰਨਣਾ ਹੈ ਕਿ ਉਹ ਕਦੇ ਵੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰੇਗੀ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਤੇ ਬਾਕੀ ਲੀਡਰਾਂ ਵੱਲੋਂ ਬਿਆਨ ਆਉਂਦੇ ਰਹਿੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਹਾਈਕਮਾਨ ਨਾਲ ਮੀਟਿੰਗ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਹੈ। ਕੋਟਕਪੂਰਾ ਗੋਲੀਕਾਂਡ ਦੀ ਜਾਂਚ ਵਿੱਚ ਨਿਤ ਨਵੇਂ ਤੱਥ ਸਾਹਮਣੇ ਆਏ ਨੇ। ਹੁਣ ਇੱਕ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ।
SIT ਵੱਲੋਂ ਅਦਾਲਤ 'ਚ ਦਾਖਲ ਕੀਤੇ ਚਲਾਨ ਮੁਤਾਬਕ ਇੱਕ ਪ੍ਰਦਰਸ਼ਨਕਾਰੀ ਨੂੰ ਜ਼ਖਮੀ ਕਰਨ ਦੇ ਮਾਮਲੇ ਵਿੱਚ ਗੋਲੀ ਪੁਲਿਸ ਵੱਲੋਂ ਨਹੀਂ ਚਲਾਈ ਗਈ। ਉਹ ਵਿਅਕਤੀ ਕਿਸੇ ਹੋਰ ਪ੍ਰਦਰਸ਼ਨਕਾਰੀ ਵੱਲੋਂ ਚਲਾਈ ਗਈ ਗੋਲੀ ਨਾਲ ਜ਼ਖਮੀ ਹੋਇਆ ਜਾਪਦਾ ਹੈ। ਇਸ ਤੱਥ ਨੇ ਘਟਨਾ ਵਿੱਚ ਨਵਾਂ ਮੋੜ ਲਿਆਂਦਾ ਹੈ। ਦੱਸਣਯੋਗ ਹੈ ਕਿ ਕੋਟਕਪੂਰਾ ਗੋਲੀਕਾਂਡ ਦੌਰਾਨ ਪ੍ਰਦਰਸ਼ਨਕਾਰੀ ਅਜੀਤ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ ਸੀ। ਇਸ ਸੰਬੰਧੀ FIR ਨੰਬਰ 129 ਦਰਜ ਕੀਤੀ ਗਈ ਸੀ। ਅਜੀਤ ਸਿੰਘ ਨੇ ਦੱਸਿਆ ਸੀ ਕਿ ਪੁਲਿਸ ਵੱਲੋਂ ਚਲਾਈ ਗਈ ਗੋਲੀ ਉਸ ਦੀ ਲੱਤ ਵਿੱਚ ਲੱਗੀ ਸੀ। ਇਸ ਮਾਮਲੇ ਵਿੱਚ SIT ਵੱਲੋਂ ਉਸ ਸਮੇਂ ਦੀ CCTV ਫੁਟੇਜ ਦੀ CD ਵੀ ਸਬੂਤ ਵਜੋਂ ਅਦਾਲਤ ਵਿੱਚ ਪੇਸ਼ ਕੀਤੀ ਗਈ ਹੈ। ਕੋਟਕਪੂਰਾ ਗੋਲੀਕਾਂਡ ਦੌਰਾਨ ਇੱਕ ਪ੍ਰਦਰਸ਼ਨਕਾਰੀ ਨੂੰ ਗੋਲੀ ਮਾਰ ਕੇ ਜ਼ਖਮੀ ਕਰਨ ਦੇ ਮਾਮਲੇ ਵਿੱਚ ਦਰਜ ਮਾਮਲੇ ਦੀ SIT ਵੱਲੋਂ ਕੀਤੀ ਜਾਂਚ ਵਿੱਚ ਨਵੇਂ ਤੱਥ ਸਾਹਮਣੇ ਆਏ ਹਨ। SIT ਵੱਲੋਂ ਇਸ ਸੰਬੰਧੀ ਅਦਾਲਤ ਵਿੱਚ ਚਲਾਨ ਸਮੇਤ ਜੋ ਸਬੂਤ ਪੇਸ਼ ਕੀਤੇ ਗਏ ਹਨ ਉਹਨਾਂ ਮੁਤਾਬਕ ਗੋਲੀ ਪੁਲਿਸ ਵੱਲੋਂ ਨਹੀਂ ਸਗੋਂ ਕਿਸੇ ਪ੍ਰਦਰਸ਼ਨਕਾਰੀ ਵੱਲੋਂ ਚਲਾਈ ਗਈ ਜਾਪਦੀ ਹੈ। ਇਸ ਤੱਥ ਨੇ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਨਵਾਂ ਮੋੜ ਦੇ ਦਿੱਤਾ ਹੈ। ਦੱਸਣਯੋਗ ਹੈ ਕਿ ਗੋਟਕਪੂਰਾ ਗੋਲੀਕਾਂਡ ਦੌਰਾਨ ਪ੍ਰਦਰਸ਼ਨਕਾਰੀ ਅਜੀਤ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ ਸੀ। ਇਸ ਸੰਬੰਧੀ FIR ਨੰਬਰ 129 ਦਰਜ ਕੀਤੀ ਗਈ ਸੀ, ਜਿਸ ਵਿੱਚ ਅਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਚਲਾਈ ਗਈ ਗੋਲੀ ਵਿੱਚੋਂ ਇੱਕ ਗੋਲੀ ਉਸ ਦੀ ਲੱਤ ਵਿੱਚ ਆ ਕੇ ਲੱਗੀ। ਇਸ ਮਾਮਲੇ ਵਿੱਚ ਕੋਟਕਪੂਰਾ ਗੋਲੀਕਾਂਡ ਦੀ ਜਾਂਚ ਕਰ ਰਹੀ SIT ਵੱਲੋਂ ਇਸ ਸੰਬੰਧੀ ਅਦਾਲਤ ਵਿੱਚ ਪੇਸ਼ ਕੀਤੇ ਗਏ ਚਲਾਨ ਦੇ ਨਾਲ ਉਸ ਸਮੇਂ ਦੀ CCTV ਫੁਟੇਜ ਵੀ ਸਬੂਤ ਵਜੋਂ ਅਦਾਲਤ ਵਿੱਚ ਪੇਸ਼ ਕੀਤੀ ਗਈ। ਇਸ ਫੁਟੇਜ ਵਿੱਚ ਉਸ ਸਮੇਂ ਦੇ ਚੌਂਕ ਦੇ ਨਾਲ ਲੱਗਦੀ ਮੁਕਤਸਰ ਰੋਡ ਤੇ ਜੈਤੋਂ ਰੋਡ ਦੀ ਫੁਟੇਜ ਦਿਖਾਈ ਗਈ ਹੈ। ਇਸ ਸੰਬੰਧੀ SIT ਵੱਲੋਂ ਕੀਤੀ ਜਾ ਰਹੀ ਜਾਂਚ ਮੁਤਾਬਕ ਗੋਲੀਬਾਰੀ ਸਮੇਂ ਪ੍ਰਦਰਸ਼ਨਕਾਰੀ ਨੇ ਹੈੱਡ ਕਾਂਸਟੇਬਲ ਰਸ਼ਪਾਲ ਸਿੰਘ ਤੇ ਕਾਂਸਟੇਬਲ ਕੁਲਵਿੰਦਰ ਸਿੰਘ ਤੋਂ 2 SLR ਖੋਹ ਲਈਆਂ। CCTV ਵਿੱਚ ਦੋ ਵਿਅਕਤੀ ਉਹਨਾਂ ਨੂੰ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਚਲਾਨ ਦੇ ਪੰਨਾ ਨੰਬਰ 257 ਤੇ SIT ਨੇ ਸਪਸ਼ਟ ਕੀਤਾ ਹੈ ਕਿ ਫੁਟੇਜ ਦੇ ਅਨੁਸਾਰ ਇਹ SLR ਬੀਟ ਬਾਕਸ ਵਿੱਚ ਖੜੇ ਦੋ ਪੁਲਿਸ ਮੁਲਾਜ਼ਮਾਂ ਤੋਂ ਪ੍ਰਦਰਸ਼ਨਕਾਰੀਆਂ ਨੇ ਖੋਹ ਲਈਆਂ ਸਨ। ਇਹਨਾਂ ਵਿੱਚੋਂ ਇੱਕ ਵਿਅਕਤੀ ਸਵੇਰੇ 6:49 ਤੇ ਦੂਜੇ ਵਿਅਕਤੀ ਨੂੰ ਸਵੇਰੇ 6:49 ਤੇ SLR ਨਾਲ ਫੁਟੇਜ ਵਿੱਚ ਕੈਦ ਕੀਤਾ ਗਿਆ ਹੈ। ਇਹਨਾਂ ਵਿੱਚੋਂ ਇੱਕ ਪ੍ਰਦਰਸ਼ਨਕਾਰੀ ਨੀਲੇ ਕੱਪੜੇ ਅਤੇ ਪੀਲੇ ਦਸਤਾਨੇ ਪਹਿਨੇ SLR ਲੈ ਕੇ ਮੁਕਤਸਰ ਵੱਲ ਜਾਂਦੇ ਹੋਏ ਨਜ਼ਰ ਆ ਰਿਹਾ ਹੈ, ਜਦੋਂ ਕਿ ਨੀਲੇ ਰੰਗ ਦਾ ਰੁਮਾਲ, ਭਗਵਾ ਰੁਮਾਲ ਤੇ ਪੀਲੀ ਪੱਗ ਬੰਨ ਕੇ ਇੱਕ ਪ੍ਰਦਰਸ਼ਨਕਾਰੀ SLR ਲੈ ਕੇ ਫਰੀਦਕੋਟ ਰੋਡ ਵੱਲ ਜਾਂਦੇ ਹੋਏ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਧਰਨਾਕਾਰੀ ਮੁਕਤਸਰ ਰੋਡ ਵੱਲ ਭੱਜ ਰਹੇ ਨੇ। ਇੱਕ ਪਾਸੇ ਅਜੀਤ ਸਿੰਘ ਵੀ ਨਜ਼ਰ ਆ ਰਿਹਾ ਹੈ, ਜੋ ਕਿ ਗੋਲੀ ਲੱਗਣ ਕਾਰਨ ਹੇਠਾਂ ਡਿੱਗ ਰਿਹਾ ਹੈ। SIT ਮੁਤਾਬਕ CCTV ਫੁਟੇਜ ਵਿੱਚ ਦੇਖਿਆ ਜਾ ਰਿਹਾ ਹੈ ਕਿ ਜਦੋਂ ਅਜੀਤ ਸਿੰਘ ਨੂੰ ਗੋਲੀ ਲੱਗੀ ਤਾਂ ਉਸ ਦੀ ਖੱਬੀ ਲੱਤ ਪੁਲਿਸ ਵੱਲ ਸੀ, ਜਦੋਂ ਕਿ ਸੱਜੀ ਲੱਤ ਮੁਕਤਸਰ ਰੋਡ ਵੱਲ ਸੀ ਜਿੱਥੇ ਪ੍ਰਦਰਸ਼ਨਕਾਰੀ ਸਨ। ਇਸ ਤੋਂ ਬਾਅਦ ਉਸਦੀ ਸੱਜੀ ਲੱਤ ਵਿੱਚ ਗੋਲੀ ਲੱਗੀ, ਜੋ ਕਿ ਮੁਕਤਸਰ ਰੋਡ ਵੱਲੋਂ ਆਈ ਸੀ। ਸਾਰੇ ਪ੍ਰਦਰਸ਼ਨਕਾਰੀ ਉਸ ਪਾਸੇ ਸਨ, ਜਿਸ ਤੋਂ ਜਾਪਦਾ ਹੈ ਕਿ ਗੋਲੀ SLR ਤੋਂ ਚਲਾਈ ਗਈ ਹੈ, ਜਿਸ ਨੂੰ ਲੈ ਕੇ ਪ੍ਰਦਰਸ਼ਨਕਾਰੀ ਭੱਜ ਗਿਆ ਸੀ ਤੇ ਅਜੀਤ ਸਿੰਘ ਨੂੰ ਸੱਟ ਲੱਗੀ ਸੀ। SIT ਦੀ ਇਸ ਜਾਂਚ ਨੇ ਇਸ ਮਾਮਲੇ ਵਿੱਚ ਨਵਾਂ ਮੋੜ ਲਿਆ ਦਿੱਤਾ ਹੈ। ਇਸ ਤੱਥ ਦੇ ਸਾਹਮਣੇ ਆਉਣ ਨਾਲ ਜਾਂਚ ਦਾ ਤਰੀਕਾ ਹੀ ਬਦਲ ਗਿਆ ਹੈ। ਹੁਣ ਅਦਾਲਤ ਵਿੱਚ ਇਸ ਮਾਮਲੇ ਦੀ ਸੁਣਵਾਈ ਦੌਰਾਨ ਇਸ ਮਾਮਲੇ ਵਿੱਚ ਹੋਰ ਸਪਸ਼ਟਤਾ ਆਵੇਗੀ। ਸਾਬਕਾ ਮੁੱਖ ਸੰਸਦੀ ਸਕੱਤਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰਕਾਸ਼ ਚੰਦ ਗਰਗ ਅੱਜ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵਿੱਚ ਸ਼ਾਮਲ ਹੋ ਗਏ ਨੇ। ਇਸ ਸੰਬੰਧੀ ਸਮਾਗਮ ਅੱਜ ਭਵਾਨੀਗੜ੍ਹ ਵਿਖੇ ਰੱਖਿਆ ਗਿਆ ਸੀ। ਪ੍ਰਕਾਸ਼ ਚੰਦ ਗਰਗ ਨੇ ਜਨਵਰੀ ਮਹੀਨੇ ਵਿੱਚ ਵਿਨਰਜੀਤ ਗੋਲਡੀ ਨੂੰ ਸੰਗਰੂਰ ਦਾ ਇੰਚਾਰਜ ਲਗਾਉਣ ਮਗਰੋਂ ਨਾਰਾਜ਼ਗੀ ਦੇ ਚਲਦੇ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਦੱਸ ਦਈਏ ਕਿ ਗਰਗ ਲੰਬੇ ਸਮੇਂ ਤੋਂ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸਨ। ਉਹ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਪਹਿਲਾਂ ਹੀ ਅਸਤੀਫੇ ਦੇ ਚੁੱਕੇ ਸਨ। ਉਹਨਾਂ ਨੇ ਪਟਿਆਲਾ ਜ਼ਿਲ੍ਹੇ ਲਈ ਆਬਜ਼ਰਵਰ ਅਤੇ ਪਾਰਟੀ ਦੀ ਐਡਵਾਈਜ਼ਰੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਦਿੰਦੇ ਹੋਏ ਸੀਨੀਅਰ ਆਗੂ ਤੇ ਸਾਬਕਾ ਮੁੱਖ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਨੇ ਪਾਰਟੀ ਛੱਡ ਦਿੱਤੀ ਹੈ। ਉਹਨਾਂ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹ ਅੱਜ ਸੁਖਦੇਵ ਸਿੰਘ ਢੀਂਡਸਾ ਵੱਲੋਂ ਬਣਾਈ ਗਈ ਅਕਾਲੀ ਦਲ ਯੂਨਾਈਟਿਡ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਸੰਬੰਧੀ ਭਵਾਨੀਗੜ੍ਹ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਵਿੱਚ ਉਹ ਸ਼ਾਮਲ ਹੋ ਗਏ। ਇਸ ਦੌਰਾਨ ਉਹਨਾਂ ਸ਼੍ਰੋਮਣੀ ਅਕਾਲੀ ਦਲ ਤੇ ਵੀ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਰਹੀ ਜੋ 40 ਸਾਲ ਪਹਿਲਾਂ ਹੁੰਦੀ ਸੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਮਕਸਦ ਤੋਂ ਭਟਕ ਚੁੱਕੀ ਹੈ। ਨਾਲੇ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਵੀ ਨਿਸ਼ਾਨੇ ਸਾਧੇ ਨੇ। ਲੇਕਿਨ ਹੋਇਆ ਕਿ ਉਸ ਤੋਂ ਬਾਅਦ ਵੀ ਢੀਂਡਸਾ ਸਾਹਿਬ ਦਾ ਇੱਕ ਸਾਰੇ ਪੰਜਾਬ ਦੇ ਸਿੱਖਾਂ ਨੂੰ ਇੱਕੋ ਸੰਦੇਸ਼ ਦੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨਾਂ ਪੰਥ ਪ੍ਰਸਤੀ ਤੋਂ ਕਿਸਾਨ ਹਿਤੈਸ਼ੀ ਹੋਣ ਤੋਂ ਜਾਂ ਜਿਹੜਾ ਅਕਾਲੀ ਦਲ ਦਾ ਇਤਿਹਾਸ ਹੈ ਉਸ ਤੋਂ ਪਛੜ ਗਿਆ, ਉਸ ਤੋਂ ਲਾਂਭੇ ਚਲੇ ਗਿਆ। ਇਸੇ ਕਰਕੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਸ਼ਾ ਹੋਈ ਹੈ ਉਹ ਅੱਜ ਆਪਣੇ ਸਾਰਿਆਂ ਦੇ ਸਾਹਮਣੇ ਢੀਂਡਸਾ ਸਾਹਿਬ ਬੜੇ ਦੂਰਦਰਸ਼ੀ ਨੇ। ਇਹਨਾਂ ਨੇ ਪਹਿਰਾ ਪਛਾ ਲਿਆ ਕਿ ਜਿੰਨਾ ਚਿਰ ਸਰਬਜੀਤ ਸਿੰਘ ਢੀਂਡ ਬਾਦਲ ਪਾਰਟੀ ਦਾ ਪ੍ਰਧਾਨ ਹੈ ਉਹਨਾਂ ਦੇ ਪਾਰਟੀ ਸਰਵਾਈਵ ਨਹੀਂ ਕਰ ਸਕਦੀ।
और सानू आज भी महसूस होया है कि जब भी सरदार सुखबीर सिंह बादल ने पार्टी की बेहतरी ले पार्टी की तरक्की ले पार्टी को दोबारे खड़ा करने ले ये अपने कदे प्रचार देते तां कदे भी उन्हें इस गल नू दोहराया नहीं। बहुत बारी कहने ते प्रधान जी तुसी गरीब नवाज बन जाओ जिम्मी लेके आओ आम लोगों के प्रधान बन जाओ तुहाडे च जिहड़ा ताना शाही रवैया है सोहणिया अकाली दल नू बहुत ताकत है प्रजादा और कदे भी आपां उठ नहीं सकते सोहणी अकाली दल वर्कर नवाज पार्टी है इहदा जिहड़ा सोहणी अकाली दल दा जिहड़ा कल्चर है ओह दूजियां पार्टियां तों वखरा है। सोहणी अकाली दल दे विच जिहड़ा फौस कल्चर है जां जिहड़ा जी हिंदूरी वाला कल्चर है ओह कदे नहीं देखिया। बहुत लंबे समय तों अकाली दल दे विच बहुत उन्होंने तलाक करा भी आए बहुत उन्होंने लोगों को हाथ भी लेके लोग सोहणी अकाली दल ते विश्वास करते ने लेकिन अब विश्वास हमारा टूट गया क्या होने पंजाब यूनिवर्सिटी के विच इलेक्शन होके हटी है। जवंदा साहब एक भी देख लो कारा के उत्ते या किसी जगह पे थोड़ा नाम ही है और पिछले समय के विच भी कोई भी चोर आ गई कोई भी होया तो सोहणी अकाली दल दिनों दिन थले जा रहे हैं और इस लिए क्योंकि कुछ लोगों का कहना है जेडे कारोबारी ने जेडे बिजनेसमैन ने उन्होंने प्रधान जी को कह दिया कि उन्होंने इदा लगा गया कि शायद पैसे के जोर या सोशल मीडिया के जोर सरकार बन सकती ने सरकार हमेशा लोगों का मन जित के बनिया ने इस करके सोहणी अकाली दल को दोबारे उन्होंने लीडर के लिए सरदार सुखबीर सिंह ढींसा जी ने सरप्रस्ती चलन का फैसला किया है। वर्णन योग है कि साल 2012 विच अकाली दल बादल सरकार विच ओ संगरूर तो विधायक बने सन उस तो बाद उन्हां नूं सरकार विच मुख संसदीय सकत्तर दा अहुदा दे दिता गया सी। पिछले चुनाव विच विनरजीत सिंह गोल्डी नूं संगरूर तो टिकट दित्ती गई सी जिस कारण ओ निराश नजर आ रहे सन। ओह मुख्यमंत्री भगवंत मान खिलाफ धूरी तो अकाली दल की टिकट से चोण लड़े सन। सूत्रों का यह भी कहना है कि बाबू प्रकाश चंद गर्ग लंबे समय तो बादल परिवार तो नाराज चल रहे सन जिस कारण उन्होंने अज यह कदम चुकया है। अज दुनिया भर में श्री गुरु ग्रंथ साहिब जी का पहला प्रकाश पुरब बड़ी ही श्रद्धा भावना नाल मनाया जा रहा है। अज के दिन 1604 ईस्वी में सिखां दे पंजवें गुरु श्री गुरु अर्जन देव जी ने दरबार साहिब विखे श्री गुरु ग्रंथ साहिब जी का प्रकाश किया सी। अज प्रकाश पुरब मौके श्री हरिमंदर साहिब नूं देश विदेश तो लियांदे सोहणे फुल्लां नाल सजाया गया है। दूर दुराडे तो पहुंचियां संगतां श्री दरबार साहिब विखे नतमस्तक हो रही ने। इस इतिहासिक दिहाड़े मौके श्रोमणी गुरद्वारा प्रबंधक कमेटी वालों वख-वख समागम किए गए। इस नाल ही गुरद्वारा श्री रामसर साहिब तो सचखंड श्री हरिमंदर साहिब तक विशाल नगर कीर्तन सजाया गया। श्री गुरु ग्रंथ साहिब जी के पहले प्रकाश दिहाड़े मौके अज बड़ी गिणती विच संगतां ने सचखंड श्री हरिमंदर साहिब विखे गुरुद्वारा श्री राम साहिब विखे नतमस्तक होके श्रद्धा का प्रगटावा किया। इस इतिहासक दिहाड़े मौके श्रोमणी गुरुद्वारा प्रबंधक कमेटी वालों वख-वख समागम करवाए गए जिस दे चलते अज गुरुद्वारा श्री रामसर साहिब तों सचखंड श्री हरिमंदर साहिब तक विशाल नगर कीर्तन सजाया गया। श्री गुरु ग्रंथ साहिब जी दी छत्र छाया अते पंज प्यारे दी अगवाई विच सजाए गए इस नगर कीर्तन दी रवानगी सचखंड श्री हरिमंदर साहिब दे मुख ग्रंथी ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜ ਪਿਆਰਿਆਂ ਨਿਸ਼ਾਨਚੀ ਤੇ ਨਗਾਰਚੀ ਸਿੰਘਾਂ ਨੂੰ ਸਿਰੋਪਾਉ ਪਾ ਕੇ ਸਤਿਕਾਰ ਦਿੱਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪੰਥਕ ਸਿੱਖਸ਼ੀਤਾਂ ਅਤੇ ਸੰਗਤਾਂ ਪੁੱਜੀਆਂ ਹੋਈਆਂ ਸਨ। ਇਸ ਮੌਕੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੇ ਸੰਗਤ ਨੂੰ ਪਹਿਲੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਿਆਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਇਸ਼ਟ ਹਨ ਤੇ ਹਰ ਸਿੱਖ ਦਾ ਫਰਜ਼ ਹੈ ਕਿ ਉਹ ਪਾਵਨ ਗੁਰਬਾਣੀ ਵੱਲੋਂ ਦੱਸੇ ਮਾਰਗ ਤੇ ਚੱਲ ਕੇ ਜੀਵਨ ਬਤੀਤ ਕਰੇ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹਿ ਸੇ ਜਨ ਮਨ ਹੈ ਪ੍ਰਤੱਖ ਗੁਰੂ ਨਿਸਤਾਰੇ ਆਪੋ ਸਿੱਖ ਸਤਿ ਕੇ ਪਿਆਰੇ ਹੋ ਗੱਭ ਸੱਚੀ ਬਾਣੀ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਮੁੱਚੀ ਲੁਕਾਈ ਉੱਤੇ ਬਹੁਤ ਮਹਾਨ ਬਹੁਤ ਭਾਰੀ ਪਾਰ ਉਪਕਾਰ ਕੀਤਾ। ਭਾਈ ਸਾਹਿਬ ਭਾਈ ਗੁਰਦਾਸ ਸਿੰਘ ਹੋਰਾਂ ਨੂੰ ਲਿਖਾਰੀ ਲਾ ਕੇ ਸ਼੍ਰੀ ਰਾਮਸਰ ਸਾਹਿਬ ਜੀ ਵਿਖੇ ਸਤਿਗੁਰਾਂ ਨੇ ਸਤਿਗੁਰੂ ਜੀ ਵੱਲੋਂ ਉਚਾਰਨ ਕੀਤੀ ਹੋਈ ਬਾਣੀ ਨੂੰ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਭੱਟ ਸਾਹਿਬਾਨਾਂ ਦੀ ਬਾਣੀ ਨੂੰ ਮਹਾਨ ਗੁਰਸਿੱਖਾਂ ਨੇ ਉਚਾਰਨ ਕੀਤੀ ਹੋਈ ਬਾਣੀ ਨੂੰ ਇੱਕ ਥਾਂ 'ਤੇ ਇਕੱਤਰ ਕਰਕੇ ਪੋਥੀ ਸਾਹਿਬ ਦਾ ਰੂਪ ਦੇ ਕੇ 1661 ਈਸਵੀ ਭਾਦੋ ਸੁਦੀ 1 ਨੂੰ 1604 ਈਸਵੀ ਨੂੰ ਸਤਿਗੁਰਾਂ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਅਸੀਸ ਉੱਪਰ ਪੋਥੀ ਸਾਹਿਬ ਸਥਾਪਨ ਕਰਕੇ ਆਪ ਚੌਹ ਸਾਹਿਬ ਦੀ ਸੇਵਾ ਕਰਦਿਆਂ ਹੋਇਆਂ ਸਤਿਗੁਰਾਂ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਪ੍ਰਕਾਸ਼ ਕਰਵਾਇਆ ਔਰ ਪਾਵਨ ਮੁਖ ਵਾਕ ਆਇਆ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ
ਤਤ ਸੁਹਾਵੀ ਤਾਂ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਮੁੱਚੇ ਸੰਸਾਰ 'ਤੇ ਬਹੁਤ ਭਾਰੀ ਉਪਕਾਰ ਕੀਤਾ। ਗੁਰੂ ਮਿਹਰ ਕਰੇ ਜਿਵੇਂ ਸਤਿਗੁਰਾਂ ਨੇ ਉਸ ਵਕਤ ਬਾਬਾ ਬੁੱਢਾ ਸਾਹਿਬ ਦੀ ਸੀਸ 'ਤੇ ਪੋਥੀ ਸਾਹਿਬ ਸਥਾਪਨ ਕਰਕੇ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿਖੇ ਜਾ ਕੇ ਪ੍ਰਕਾਸ਼ਮਾਨ ਕੀਤਾ ਸੀ। ਉਸੇ ਤਰ੍ਹਾਂ ਉਦੋਂ ਤੋਂ ਲੈ ਕੇ ਇਹ ਪਰੰਪਰਾ ਚੱਲਦੀ ਆ ਰਹੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਉਸੇ ਤਰ੍ਹਾਂ ਹੀ ਨਗਰ ਕੀਰਤਨ ਆਰੰਭ ਕੀਤਾ ਜਾਂਦਾ ਹੈ। ਅੱਜ ਨਗਰ ਕੀਰਤਨ ਸ਼੍ਰੀ ਰਾਮਸਰ ਸਾਹਿਬ ਤੋਂ ਆਰੰਭ ਹੋਇਆ ਹੈ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਜਾ ਕੇ ਸਮਾਪਤ ਹੋਵੇਗਾ। ਸਮੁੱਚੀਆਂ ਹੀ ਸੰਗਤਾਂ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਨਗਰ ਕੀਰਤਨ ਸਮੇਂ ਸਿੱਖ ਨੌਜਵਾਨਾਂ ਵੱਲੋਂ ਗੱਤਕਾ ਪ੍ਰਦਰਸ਼ਨ ਦੇ ਨਾਲ ਨਾਲ ਸ਼ਬਦੀ ਜਥਿਆਂ ਨੇ ਸ਼ਬਦ ਗਾਇਨ ਕਰਕੇ ਸ਼ਰਧਾ ਦਾ ਪ੍ਰਗਟਾਵਾ ਕੀਤਾ। ਇਸੇ ਦੌਰਾਨ ਵੱਖ ਵੱਖ ਥਾਵਾਂ ਤੇ ਸ਼ਰਧਾਲੂਆਂ ਵੱਲੋਂ ਵੱਖ ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਅੰਤਰਿੰਗ ਕਮੇਟੀ ਮੈਂਬਰ, ਵੱਖ ਵੱਖ ਸਭਾ ਸੁਸਾਇਟੀ ਦੇ ਮੈਂਬਰਾਂ ਅਤੇ ਸੰਗਤਾਂ ਨੇ ਹਾਜ਼ਰੀ ਭਰੀ। ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਵਿੱਚ ਅੱਤਵਾਦੀਆਂ ਨਾਲ ਮੁਕਾਬਲੇ ਦੌਰਾਨ ਦੇਸ਼ ਨੇ 3 ਅਫਸਰਾਂ ਸਮੇਤ 4 ਜਾਬਾਜ਼ਾਂ ਨੂੰ ਗਵਾ ਲਿਆ ਹੈ। ਇਸ ਸਮੇਂ ਪੂਰੇ ਦੇਸ਼ 'ਚ ਗਮ ਤੇ ਗੁੱਸੇ ਦਾ ਮਾਹੌਲ ਹੈ। ਭਾਰਤੀ ਫੌਜ ਨੇ ਵੀ ਅੱਤਵਾਦੀਆਂ ਦੇ ਖਾਤਮੇ ਲਈ ਘਾਟੀ 'ਚ ਮੋਰਚਾ ਸੰਭਾਲਿਆ ਹੋਇਆ ਹੈ। ਫੌਜ ਦੇ 10 ਵਿਸ਼ੇਸ਼ ਦਸਤੇ ਘਾਟੀ ਦੇ ਜੰਗਲਾਂ ਵਿੱਚ ਅੱਤਵਾਦੀਆਂ ਦੀ ਭਾਲ ਕਰ ਰਹੇ ਨੇ। ਇਸ ਦੇ ਲਈ ਕੁਆਡ ਕਾਪਟਰ ਅਤੇ ਡਰੋਨ ਦੀ ਮਦਦ ਲਈ ਜਾ ਰਹੀ ਹੈ। ਸੰਭਾਵਨਾ ਹੈ ਕਿ ਐਨਕਾਊਂਟਰ ਤੋਂ ਬਾਅਦ ਅੱਤਵਾਦੀ ਜੰਗਲਾਂ 'ਚ ਜਾ ਕੇ ਲੁਕ ਗਏ ਨੇ। ਇਸ ਨਾਲ ਹੀ ਇੱਕ ਬੁਰੀ ਖਬਰ ਵੀ ਆਈ ਹੈ। ਅਨੰਤਨਾਗ 'ਚ ਮੁਕਾਬਲੇ ਦੌਰਾਨ ਜ਼ਖਮੀ ਜਵਾਨ ਸ਼ਹੀਦ ਹੋ ਗਿਆ ਹੈ। ਇਹ ਮੁਕਾਬਲਾ ਬੁੱਧਵਾਰ ਨੂੰ ਅਨੰਤਨਾਗ ਦੇ ਕੋਕਰੇਨਾਗ ਇਲਾਕੇ ਵਿੱਚ ਲੁਕੇ ਅੱਤਵਾਦੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਹੋਇਆ ਸੀ। ਅਨੰਤਨਾਗ ਮੁਕਾਬਲੇ 'ਚ ਹੁਣ ਤੱਕ 4 ਜਵਾਨਾਂ ਦੀ ਸ਼ਹਾਦਤ ਹੋਈ ਹੈ। ਭਾਰਤੀ ਫੌਜ ਕਸ਼ਮੀਰ ਦੇ ਅਨੰਤਨਾਗ ਵਿੱਚ ਅੱਤਵਾਦੀਆਂ ਖਿਲਾਫ ਕਾਰਵਾਈ ਕਰ ਰਹੀ ਹੈ। ਇੱਥੇ ਕੋਕਰਨਾਗ ਵਿੱਚ ਅੱਤਵਾਦੀਆਂ ਨਾਲ ਮੁਕਾਬਲਾ ਅੱਜ ਵੀ ਜਾਰੀ ਹੈ। ਅੱਜ ਮੁਕਾਬਲੇ ਦਾ 4th ਦਿਨ ਹੈ। ਸੂਤਰਾਂ ਨੇ ਦੱਸਿਆ ਕਿ ਕੋਕਰਨਾਗ ਦੇ ਜੰਗਲਾਂ 'ਚ ਸਥਿਤ ਪਹਾੜੀਆਂ 'ਚ 2 ਤੋਂ 3 ਅੱਤਵਾਦੀ ਲੁਕੇ ਹੋਏ ਨੇ ਜਿਨ੍ਹਾਂ ਨੂੰ ਭਾਰਤੀ ਫੌਜ ਨੇ ਘੇਰ ਲਿਆ ਹੈ। ਓਪਰੇਸ਼ਨ ਜਲਦੀ ਖਤਮ ਕਰਨ ਲਈ ਉਹਨਾਂ 'ਤੇ ਰਾਕਟ ਲਾਂਚਰ ਅਤੇ ਭਾਰੀ ਹਥਿਆਰਾਂ ਨਾਲ ਹਮਲੇ ਕੀਤੇ ਜਾ ਰਹੇ ਨੇ। ਭਾਰਤੀ ਫੌਜ ਅੱਤਵਾਦੀ ਨੂੰ ਮਾਰਨ ਲਈ ਡਰੋਨ ਨਾਲ ਪਹਾੜਾਂ 'ਤੇ ਬੰਬਾਰੀ ਕਰ ਰਹੀ ਹੈ। ਇਸੇ ਦੌਰਾਨ ਰਾਕਟ ਲਾਂਚਰ ਨਾਲ ਚਲਾਏ ਗਏ ਬੰਬਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਕਸ਼ਮੀਰ ਦੇ ADGP ਨੇ ਇਸ ਓਪਰੇਸ਼ਨ ਨੂੰ ਲੈ ਕੇ ਵੱਡਾ ਅਪਡੇਟ ਦਿੱਤਾ ਹੈ। ਉਹਨਾਂ ਸੋਸ਼ਲ ਮੀਡੀਆ 'ਤੇ ਲਿਖਿਆ ਕਿ ਖਾਸ ਇਨਪੁੱਟ ਦੇ ਆਧਾਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ। 2 ਤੋਂ 3 ਅੱਤਵਾਦੀਆਂ ਨੂੰ ਘੇਰ ਲਿਆ ਗਿਆ ਹੈ ਜਿਨ੍ਹਾਂ ਨੂੰ ਜਲਦੀ ਹੀ ਫੜ ਲਿਆ ਜਾਵੇਗਾ। ਬੁੱਧਵਾਰ ਨੂੰ ਅਨੰਤਨਾਗ ਮੁਕਾਬਲੇ ਵਿੱਚ ਫੌਜ ਅਤੇ ਜੰਮੂ ਕਸ਼ਮੀਰ ਪੁਲਿਸ ਦੇ ਕੁੱਲ 3 ਅਧਿਕਾਰੀ ਸ਼ਹੀਦ ਹੋਏ ਸਨ। ਇਹਨਾਂ ਵਿੱਚ 19 ਰਾਸ਼ਟਰੀ ਰਾਈਫਲ ਦੇ ਕਮਾਂਡਿੰਗ ਅਫਸਰ ਕਰਨਲ ਮਨਪ੍ਰੀਤ ਸਿੰਘ, ਮੇਜਰ ਆਸ਼ੀਸ਼ ਧਨੌਕ ਅਤੇ DSP ਹਮਾਯੂ ਮੁਜਬਿਲ ਭੱਟ ਸ਼ਾਮਲ ਹਨ। ਓਪਰੇਸ਼ਨ ਦੌਰਾਨ 1 ਜਵਾਨ ਵੀ ਸ਼ਹੀਦ ਹੋ ਗਿਆ। ਹਾਲਾਂਕਿ ਇਸ ਦੀ ਵਿਸਤ੍ਰਿਤ ਜਾਣਕਾਰੀ ਅਜੇ ਨਹੀਂ ਦਿੱਤੀ ਗਈ ਹੈ। ਫੌਜ ਦੇ ਸੂਤਰਾਂ ਨੇ ਕਿਹਾ ਕਿ ਓਪਰੇਸ਼ਨ ਜਲਦੀ ਹੀ ਖਤਮ ਕਰ ਦਿੱਤਾ ਜਾਵੇਗਾ ਕਿਉਂਕਿ ਅੱਤਵਾਦੀਆਂ ਕੋਲ ਗੋਲਾ ਬਰੂਦ ਖਤਮ ਹੋ ਗਿਆ ਹੈ। ਉਹ ਉੱਚੀ ਥਾਂ 'ਤੇ ਲੁਕੇ ਹੋਣ ਕਾਰਨ ਸੁਰੱਖਿਆ ਬਲਾਂ ਤੋਂ ਭੱਜਣ 'ਚ ਕਾਮਯਾਬ ਰਹੇ ਹਨ। ਮੁੱਠਭੇੜ ਵਾਲੇ ਇਲਾਕੇ ਨੂੰ ਚਾਰੋਂ ਪਾਸਿਓਂ ਘੇਰ ਲਿਆ ਗਿਆ ਹੈ ਅਤੇ ਆਮ ਲੋਕਾਂ ਦੀ ਉਸ ਦਿਸ਼ਾ ਵੱਲ ਆਉਣ ਜਾਣ 'ਤੇ ਪੂਰਨ ਪਾਬੰਦੀ ਲਗਾ ਦਿੱਤੀ ਗਈ ਹੈ। ਕਸ਼ਮੀਰ ਵਿੱਚ ਹੋਈ ਇਸ ਅੱਤਵਾਦੀ ਘਟਨਾ ਪਿੱਛੇ ਪਾਕਿਸਤਾਨ ਦੀ ਸਾਜਿਸ਼ ਦਾ ਪਰਦਾਫਾਸ਼ ਹੋ ਗਿਆ ਹੈ। ਕ੍ਰਾਸ ਬਾਰਡਰ ਕਾਲ ਇੰਟਰਸੈਪਸ਼ਨ ਤੋਂ ਪਤਾ ਲੱਗਾ ਹੈ ਕਿ ਅੱਤਵਾਦੀਆਂ ਦੁਆਰਾ ਘੁਸਪੈਠ ਅਤੇ ਹਮਲਿਆਂ ਦੀ ਯੋਜਨਾ ਸਰਹੱਦ ਪਾਰ ਤੋਂ ਕੀਤੀ ਜਾ ਰਹੀ ਸੀ। ਭਾਰਤ ਦੀ ਪ੍ਰਧਾਨਗੀ 'ਚ G20 ਦੇ ਸਫਲ ਸੰਗਠਨ ਨੇ ਪਾਕਿਸਤਾਨੀ ਫੌਜ ਨੂੰ ਘਬਰਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ 3 ਥਾਵਾਂ 'ਤੇ ਪਾਕਿਸਤਾਨੀ ਫੌਜ 'ਤੇ ਤਾਲਿਬਾਨੀ ਅੱਤਵਾਦੀਆਂ ਦੇ ਹਮਲੇ ਤੋਂ ਧਿਆਨ ਹਟਾਉਣ ਲਈ ਕਸ਼ਮੀਰ 'ਚ ਇਸ ਹਮਲੇ ਦੀ ਯੋਜਨਾ ਬਣਾਈ ਗਈ ਹੈ। ਫੌਜ ਨੇ ਮੰਗਲਵਾਰ ਅਤੇ ਬੁੱਧਵਾਰ ਦੀ ਰਾਤ ਨੂੰ ਅਨੰਤਨਾਗ 'ਚ ਅੱਤਵਾਦੀਆਂ ਦੀ ਮੌਜੂਦਗੀ ਦੀ ਸੂਚਨਾ ਮਿਲਣ ਤੋਂ ਬਾਅਦ ਇਹ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਓਪਰੇਸ਼ਨ ਜਲਦੀ ਹੀ ਸਫਲਤਾਪੂਰਵਕ ਖਤਮ ਹੋ ਜਾਵੇਗਾ। ਜਲੰਧਰ 'ਚ ਲੰਘੀ ਰਾਤ ਆਮ ਆਦਮੀ ਪਾਰਟੀ ਦੇ ਆਗੂ ਦਿਨੇਸ਼ ਢੱਲ ਦੇ ਪੁੱਤਰ ਦਾ ਫਗਵਾੜਾ ਦੇ ਸਮਾਜ ਸੇਵੀ ਆਕਾਸ਼ ਬੰਗੜ ਨਾਲ ਗੱਡੀ ਦਾ ਹੂਟਰ ਵਜਾਉਣ ਉੱਤੇ ਵਿਵਾਦ ਹੋਇਆ ਸੀ। ਬੰਗੜ ਨੇ ਦਿਨੇਸ਼ ਦੇ ਬੇਟੇ ਤੇ ਉਸਦੀ ਸਾਥੀਆਂ ਉੱਤੇ ਉਸ ਨਾਲ ਕੁੱਟਮਾਰ ਕਰਨ ਅਤੇ ਅਗਵਾ ਕਰਕੇ ਥਾਣੇ ਅੰਦਰ ਸੁੱਟਣ ਦੇ ਆਰੋਪ ਲਗਾਏ ਸਨ। ਦੂਜੇ ਪਾਸੇ ਦਿਨੇਸ਼ ਨੇ ਇਹਨਾਂ ਸਾਰੇ ਆਰੋਪਾਂ ਦਾ ਖੰਡਨ ਕੀਤਾ ਸੀ। ਇਸ ਮਾਮਲੇ ਉੱਤੇ ਅੱਜ ਕਾਂਗਰਸ ਦੇ ਵਿਧਾਇਕ ਬਾਬਾ ਹੈਨਰੀ ਤੇ ਪ੍ਰਗਟ ਸਿੰਘ ਨੇ ਪੁਲਿਸ ਅਧਿਕਾਰੀਆਂ ਨਾਲ ਮੁਲਾਕਾਤ ਕਰਕੇ ਦਿਨੇਸ਼ ਦੇ ਪੁੱਤ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਜਲੰਧਰ ਵਿੱਚ ਦੇਰ ਰਾਤ ਪਹਿਲਾਂ ਦਕੋਹਾ ਫਾਟਕ ਤੇ ਫਿਰ ਸਿਵਲ ਹਸਪਤਾਲ ਵਿੱਚ ਭਾਰੀ ਹੰਗਾਮਾ ਹੋ ਗਿਆ। ਹੂਟਰ ਵਜਾਉਣ ਤੇ ਹੰਗਾਮਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਜਲੰਧਰ ਉੱਤਰੀ ਦੇ ਆਗੂ ਦਿਨੇਸ਼ ਢੱਲ ਦਾ ਪੁੱਤਰ ਦਕੋਹਾ ਫਾਟਕ ਨੇੜੇ ਕਾਰ ਵਿੱਚ ਸਵਾਰ ਸੀ। ਜਦੋਂ ਉਸਨੇ ਕਾਰ ਦਾ ਹੂਟਰ ਵਜਾਉਣਾ ਸ਼ੁਰੂ ਕੀਤਾ ਤਾਂ ਇੱਕ NGO ਦੀ ਅਗਵਾਈ ਕਰਨ ਵਾਲੇ ਆਕਾਸ਼ ਬੰਗੜ ਨਾਂ ਦੇ ਨੌਜਵਾਨ ਨੇ ਹੂਟਰ ਵਜਾਉਣ ਦਾ ਕਾਰਨ ਪੁੱਛਿਆ। ਇਸੇ ਦੌਰਾਨ ਉਹਨਾਂ ਦਾ ਝਗੜਾ ਹੋ ਗਿਆ।
आकाश ने दोष लगाया कि झगड़े तो बाद दिनेश ढाले के लड़के ने उस नूं मौके ते बुलाया, जिस तो बाद उसके साथियों ने भी उस नाल मिल के उसकी कुटमार की। ਸਾਡਾ 17 ਤਰੀਕ ਨੂੰ ਡੈਟੋਨੇਸ਼ਨ ਕੈਂਪ ਸੀ, ਅਸੀਂ ਆਪਣੇ ਸਾਥੀਆਂ ਨਾਲ ਜਲੰਧਰ ਮੀਟਿੰਗ ਕਰਕੇ ਆ ਰਹੇ ਸੀ। ਅੱਛਾ ਜੀ। ਔਰ ਮੈਨੂੰ ਨਹੀਂ ਪਤਾ, ਅਸੀਂ ਜਦੋਂ ਕੋਏ ਫਾਟਕ ਦੇ ਕੋਲ ਥੋੜ੍ਹਾ ਜਿਹਾ ਸਲਾਈਟਲੀ ਪਿੱਛੇ ਪਹੁੰਚੇ ਜੀ ਜੀ, ਤਾਂ ਇੱਕ ਵਰਨਾ ਗੱਡੀ ਸੀ, ਆਈ ਥਿੰਕ ਵਰਨਾ ਹੀ ਸੀ, ਮੈਂ ਗੱਡੀ ਸ਼ੋਰ ਨਹੀਂ ਹੈਗਾ, ਉਹ ਮੇਰੀ ਵੀਡੀਓ ਹੈਗੀ ਆਪਣੇ ਬ੍ਰਦਰ, ਤੁਸੀਂ ਦੇਖ ਸਕਦੇ ਆ। ਅੱਛਾ ਜੀ। ਉਹ ਰੈਗੂਲਰ ਹੂਟਰ ਤੇ ਹੂਟਰ ਮਾਰਦੇ ਹੁੰਦੇ ਸੀ, ਉਹ ਜ਼ੋਨ ਹੈ ਹੂਟਰ ਤੇ, ਕਿਉਂਕਿ ਮੈਂ ਇੱਕ ਸਾਈਡ ਤੋਂ ਇੰਡੀਕੇਟਰ ਦਿੱਤਾ, ਮੈਂ ਕਿਹਾ ਭਰਾਵਾ ਲੰਘ ਜਾ, ਜਦੋਂ ਮੈਂ ਹੱਥ ਦਿੱਤਾ ਉਹ ਉੱਤਰ ਕੇ ਆਇਆ, ਉਹਦੀ ਗਾਲੀ ਗਲੋਚ ਹੋਣ ਲੱਗ ਪਏ, ਤੁਹਾਡੀ ਮਾਂ ਦੀ, ਤੁਹਾਡੀ ਭੈਣ ਦੀ, ਗਾਲੀ ਗਾਲ ਨਾ ਕਰੀ, ਹਨਾ। ਅਸੀਂ ਇੱਦਾਂ ਕਰਕੇ ਉੱਥੋਂ ਆਏ ਆ, ਥੋੜੇ ਜਿਹੇ ਬਾਬਾ ਸਾਹਿਬ ਨੂੰ ਬਹੁਤ ਵੱਡੀ ਸ਼ਰਧਾ ਦੀ ਗੱਲ ਕਰੀ ਜੀ। ਥੋੜੇ ਹੀ ਸਮੇਂ ਬਾਅਦ ਉਹਨੇ ਆਪਣੇ ਡੈਡੀ ਨੂੰ ਫੋਨ ਕੀਤਾ, ਜੋ ਕਿ ਮੈਨੂੰ ਸੁਣਨ 'ਚ ਹੁਣੀ ਆਇਆ ਕਿ ਦਿਨੇਸ਼ ਆ ਢੱਲ ਢੱਲ, ਕਿਉਂਕਿ ਮੈਂ ਥਾਣੇ 'ਚ ਬਹਿ ਕੇ ਉਹਦਾ ਨਾਮ ਸੁਣ ਲਿਆ ਸੀ। ਐਸ ਆਈ ਜਦੋਂ ਕਹਿ ਰਿਹਾ ਸੀ ਕਿ ਢੱਲ ਸਾਹਿਬ ਕੋਈ ਗੱਲ ਨਹੀਂ ਪੁੱਜੂਗਾ ਸਾਰਾ, ਇਹਦਾ ਮੈਂ ਨਾਮ ਕਿੰਨਾ ਕੀ ਸੁਣਿਆ ਸੀ ਢੱਲ, ਔਰ ਮੇਰੇ ਬਾਹਰ ਦੇ ਸਾਥੀ ਨੂੰ ਪਤਾ ਲੱਗਾ ਸ਼ਾਇਦ ਉਹ ਆਮ ਆਦਮੀ ਪਾਰਟੀ ਦਾ ਕੋਈ ਨੇਤਾ, ਮੈਨੂੰ ਨਹੀਂ ਪਤਾ। ਉਹ ਜੀ ਥਾਣੇ 'ਚ ਆ ਕੇ ਜਦੋਂ ਮੈਨੂੰ ਆਪਣੀ ਗੱਡੀ 'ਚ ਉਹਨਾਂ ਨੇ ਘੜੀਸਿਆ, ਆਪਣੀ ਗੱਡੀ 'ਚ ਮੈਨੂੰ ਹਸਪਤਾਲ ਵਿੱਚ ਨਾ ਤਾਂ ਕੋਈ ਰੋਸ ਹੋਇਆ ਤੇ ਨਾ ਹੀ ਕੋਈ ਹੰਗਾਮਾ ਹੋਇਆ। ਭੇਜੋ ਅੰਦਰ, ਤੁਸੀਂ 50 ਜਾਣੇ ਮੀਡੀਆ ਵਾਲੇ ਇਕੱਠੇ ਹੋ ਗਏ ਆ ਗਏ ਜੀ, ਉਹ ਬੰਦੇ ਦਾ ਇਲਾਜ ਕਰਵਾਂਗੇ। ਤੁਸੀਂ ਸੋਸ਼ਲ ਮੀਡੀਆ 'ਤੇ ਇਹ ਗੱਲ ਪਾਉਣੀ ਆ ਵੀ ਪੁਲਿਸ ਇਲਾਜ ਨਹੀਂ ਕਰ ਰਹੀ ਜਾਂ ਡਾਕਟਰ ਲੱਗਣੇ, ਕੋਈ ਹੰਗਾਮਾ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ। ਡਾਕਟਰ ਸਾਹਿਬ ਝੂਠ ਬੋਲਦੇ ਪਏ ਨੇ ਜੀ, ਮੈਨੂੰ ਨਹੀਂ ਪਤਾ ਡਾਕਟਰ ਸਾਹਿਬ ਕੋਲ ਬੈਠੇ। ਡਾਕਟਰ ਸਾਹਿਬ ਕੀ ਗੱਲ ਹੋਈ, ਇੱਕ ਮਿੰਟ ਬੋਲਣ ਦੀ ਗੱਲ, ਇੱਕ ਬੰਦੇ ਨੇ ਸਵਾਲ ਕਰਨਾ, ਬਾਕੀ ਸਵਾਲ ਨਹੀਂ ਕਰਨਾ ਕਿਸੇ ਨੇ। ਕੋਈ ਮਰੀਜ਼ ਆਇਆ ਸੀਗਾ, ਮੈਂ ਨਹੀਂ ਦੱਸਾਂਗਾ ਕਿਉਂਕਿ ਕੰਫੀਡੈਂਸ਼ੀਅਲ ਅੱਛਾ ਰੱਖਣਾ ਹੈ। ਮਰੀਜ਼ ਦੇ ਨਾਲ ਕੋਈ 20-25 ਜਣੇ ਬਾਹਰ ਖੜੇ ਸੀਗੇ ਜਿਹੜੇ ਸਵਾਲ ਪਾ ਰਹੇ ਸੀ। ਹੁਣ ਮੈਨੂੰ ਕਿਹਾ ਗਿਆ ਕਿ ਕਿਤਾਬੀ ਕੋਲ ਵਾਸਤੇ ਖੜਾ ਫੋਨ ਪਿੱਛੇ ਖੜਾ ਕਿ ਦੇਖਣਾ ਕੋਈ ਲੱਤ ਤੇ ਕੋਈ ਸੱਟ ਤਾਂ ਨਹੀਂ, ਕੋਈ ਕਿਤੇ ਸੱਟ ਤਾਂ ਨਹੀਂ, ਇਸ ਗੱਲ ਤੇ ਉਹਦੇ ਨਾਲ ਦੇ ਜਿਹੜੇ ਭੜੇ। ਇਸ ਪੂਰੇ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਆਗੂ ਦਿਨੇਸ਼ ਢਾਲੇ ਇੱਕ ਵੀਡੀਓ ਸੰਦੇਸ਼ ਜਾਰੀ ਕਰਦਿਆਂ ਕਿਹਾ ਕਿ ਰਾਤ ਦੇ ਸਮੇਂ ਉਸਦਾ ਪੁੱਤਰ ਤੇ ਧੀਆਂ ਕਰੀਬ 8:30 ਵਜੇ ਕਾਰ ਵਿੱਚ ਆ ਰਹੇ ਸਨ ਤੇ ਪਿੱਛੋਂ ਆ ਰਹੀ ਇੱਕ ਕਾਰ ਨੇ ਉਹਨਾਂ ਨੂੰ ਹੂਟਰ ਵਜਾ ਕੇ ਰੋਕ ਲਿਆ। ਉਹਨਾਂ ਨੇ ਉਸਦੇ ਪੁੱਤਰ ਨੂੰ ਕਾਗਜ਼ ਦਿਖਾਉਣ ਲਈ ਕਿਹਾ ਤੇ ਆਪਣੇ ਆਪ ਨੂੰ ਸੀਏ ਸਟਾਫ ਦੱਸਿਆ। ਉਹਨਾਂ ਨੇ ਦੁਰਵਿਵਹਾਰ ਕੀਤਾ ਤੇ ਫਿਰ ਕੁੱਟਮਾਰ ਵੀ ਕੀਤੀ। ਅੱਜ ਕੋਈ 8:30-9 ਵਜੇ ਦੇ ਕਰੀਬ ਮੇਰਾ ਬੇਟਾ ਤੇ ਮੇਰੀਆਂ ਬੇਟੀਆਂ ਜਿਹੜੀਆਂ ਉਹ ਜਾ ਰਹੇ ਸੀਗੇ ਤੇ ਕਿਸੇ ਦਾ ਪਿੱਛੋਂ ਹੂਟਰ ਵੱਜਾ ਤੇ ਹੂਟਰ ਵੱਜਣ ਤੋਂ ਬਾਅਦ ਦੋ ਲੜਕੇ ਜਿਹੜੇ ਆਪਣਾ ਕਾਰ ਦੇ ਵਿੱਚ ਸੀਗੇ ਉਹਨਾਂ ਨੇ ਮੇਰੇ ਬੇਟਾ ਅਤੇ ਬੇਟੀਆਂ ਜਿਹੜੀ ਗੱਡੀ ਜਾ ਰਹੇ ਸੀਗੇ ਉਹਨਾਂ ਦੀ ਕਾਰ ਦੇ ਅੱਗੇ ਕਾਰ ਰੋਕ ਕੇ ਉਹਨਾਂ ਨੂੰ ਕਿਹਾ ਬਾਹਰ ਆਓ। ਉਹ ਕਹਿੰਦੇ ਦੱਸੋ ਅੰਕਲ ਕੀ ਗੱਲ ਹੈ? ਕਹਿੰਦੇ ਜੀ ਤੁਸੀਂ ਹੂਟਰ ਮਾਰ ਰਹੇ ਹੋ। ਅਸੀਂ ਤਾਂ ਕੋਈ ਹੂਟਰ ਨਹੀਂ ਮਾਰਿਆ, ਹੂਟਰ ਪਿੱਛੋਂ ਵੱਜਿਆ, ਸਾਡੀ ਗੱਡੀ 'ਚ ਹੂਟਰ ਨਹੀਂ ਲੱਗਾ। ਅਤੇ ਉਹ ਲੜਕੇ ਜਿਹੜੇ ਮਿਸਬਿਹੇਵ ਕਰਨ ਲੱਗੇ ਕਹਿੰਦੇ ਤੁਸੀਂ ਬਾਹਰ ਆਓ, ਆਪਣੇ ਕਾਗਜ਼ ਦਿਖਾਓ। ਕਹਿੰਦੇ ਕਾਗਜ਼ ਤੁਸੀਂ ਪੁਲਿਸ ਵਾਲੇ ਹੋ? ਕਹਿੰਦੇ ਹਾਂ ਅਸੀਂ ਸੀਏ ਸਟਾਫ ਤੋਂ ਹਾਂ, ਸੀਏ ਸਟਾਫ ਤੋਂ ਹਾਂ। ਮੈਂ ਕਹਿੰਦੇ ਉਹਨਾਂ ਨੇ ਮਿਸਬਿਹੇਵ ਸ਼ੁਰੂ ਕਰਤਾ ਅਤੇ ਉਹਨਾਂ ਨੇ ਮਿਸਬਿਹੇਵ ਕਰਨਾ ਸ਼ੁਰੂ ਕਰਤਾ, ਮਾਰਪਿੱਟ ਵੀ ਕੀਤੀ, ਕੱਪੜੇ ਕੁੱਪੜੇ ਪਾੜੇ ਅਤੇ ਉਸ ਤੋਂ ਬਾਅਦ ਪੁਲਿਸ ਉੱਥੇ ਆਈ। ਪੁਲਿਸ ਆ ਕੇ ਉਹਨਾਂ ਸਾਰੇ ਲੋਕ ਵੀ ਉੱਥੇ ਇਕੱਠੇ ਹੋ ਗਏ ਕਾਫੀ ਅਤੇ ਉਹਨਾਂ ਨੇ ਪੁਲਿਸ ਕੋਲ ਪਕੜਾਇਆ। ਪੁਲਿਸ ਉਹਨਾਂ ਥਾਣੇ ਲੈ ਕੇ ਆਈ, ਉਹਨਾਂ ਦੀ ਜੇਬ 'ਚ ਪੇਪਰ ਸਪਰੇ ਵੀ ਲੱਭਾ, ਜਿਹੜਾ ਮੇਰੇ ਬੇਟੇ ਦੇ ਉੱਤੇ ਵੀ ਬੇਟੇ ਬੇਟੀਆਂ ਦੇ ਉੱਤੇ ਪੇਪਰ ਸਪਰੇ ਵੀ ਜਿਹੜਾ ਮਾਰਿਆ ਗਿਆ ਮੂੰਹ ਅੱਖਾਂ ਦੇ ਉੱਤੇ। ਅਤੇ ਉਸ ਤੋਂ ਬਾਅਦ 10 ਵਜੇ ਦੇ ਕਰੀਬ ਆਪਾਂ ਉੱਥੋਂ ਫ੍ਰੀ ਹੋ ਕੇ ਥਾਣੇ ਉੱਥੋਂ ਜਾ ਕੇ ਆਪਣੀ ਕੰਪਲੇਂਟ ਦੇ ਕੇ ਥਾਣੇ, ਉਸ ਤੋਂ ਬਾਅਦ 10 ਵਜੇ ਅਸੀਂ ਹੋਸਪਿਟਲ ਦੇ ਵਿੱਚ ਵੀ ਜਿਹੜੀ ਆਪਾਂ MLR ਕਰਾਈ ਹੈ ਅਤੇ MLR ਕਰਾਈ, ਉਸ ਤੋਂ ਬਾਅਦ ਅਸੀਂ MLR ਕਰਾ ਕੇ ਆ ਗਏ ਹਾਂ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਵੀ ਕੁਛ ਜਿਹੜੇ ਕਾਂਗਰਸੀ ਨੇਤਾ ਨੇ ਉਹ ਕੁਛ ਹੋਰ ਹੀ ਰੰਗਤ ਇਹਨੂੰ ਦੇ ਰਹੇ ਨੇ ਅਤੇ ਇਹ ਬਹੁਤ ਹੀ ਗਲਤ ਗੱਲ ਹੈ। ਕੱਲ੍ਹ ਨੂੰ ਮੈਂ ਕਹਿੰਦਾ ਵੀ ਇਹਨਾਂ ਲੋਕਾਂ ਦੇ ਨਾਲ ਆਪਾਂ ਨੂੰ ਸਮਾਜ 'ਚ ਰਹਿੰਦੇ ਹਾਂ, ਪਰਿਵਾਰ ਦੇ ਨਾਲ ਨਿਕਲਣਾ ਜਿਹੜਾ ਬਹੁਤ ਮੁਸ਼ਕਲ ਹੋ ਜਾਏਗਾ ਜੇ ਇੱਦਾਂ ਦੇ ਜਿਹੜੇ ਗਲਤ ਲੋਕ ਨੇ, ਗਲਤ ਅਨਸਰ ਨੇ ਜਿਹੜੇ ਉਹਨਾਂ ਦੀ ਜੇ ਆਪਾਂ ਮਦਦ ਕਰਾਂਗੇ ਵੀ ਇੱਦਾਂ ਪੋਲੀਟੀਕਲ ਬੰਦੇ ਆ ਕੇ ਅਤੇ ਇਹਨਾਂ ਲੋਕਾਂ ਦਾ ਹੌਸਲਾ ਵਧੇਗਾ ਅਤੇ ਪਰਿਵਾਰ ਜਿਹੜਾ ਸੀ ਪਰਿਵਾਰ ਦੇ ਨਾਲ ਕਿਤੇ ਜਾ ਨਹੀਂ ਸਕਦੇ, ਪਰਿਵਾਰ ਦੇ ਬੱਚੇ ਜਾਂ ਕੋਈ ਵੀ ਇੱਦਾਂ ਇਕੱਲੇ ਨਹੀਂ ਜਾ ਸਕਦੇ। ਅਤੇ ਮੈਂ ਸਾਰੇ ਜਿਹੜੇ ਮੀਡੀਆ ਹੈਗਾ ਮੈਂ ਉਹਨਾਂ ਨੂੰ ਵੀ ਅਤੇ ਜਿਹੜੇ ਪੋਲੀਟੀਕਲ ਬੰਦੇ ਵੀ ਇਸ ਚੀਜ਼ ਨੂੰ ਕੋਈ ਆਪਣੀ ਰਾਜਨੀਤੀ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਮੈਂ ਉਹਨਾਂ ਨੂੰ ਕਹਿ ਰਿਹਾ ਵੀ ਹਰ ਇੱਕ ਚੀਜ਼ ਦਾ ਪਰੂਫ ਹੈ, ਹਰ ਇੱਕ ਚੀਜ਼ ਔਨ ਰਿਕਾਰਡ ਹੈ,
ਜਿਹੜੀ ਵੀ ਕੋਈ ਗੱਲ ਕਰੇ, ਜਿਹੜੀ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰੇ, ਉਹ ਸੋਚ ਸਮੀਖ ਕਰੇ ਤਾਂ ਕਿ ਇਹਦੇ ਸੱਚਾਈ ਜਿਹੜੀ ਸਾਹਮਣੇ। ਆਮ ਆਦਮੀ ਪਾਰਟੀ ਦੇ ਆਗੂ ਤੇ ਇਹਨਾਂ ਨੌਜਵਾਨਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਪਰ ਇਹਨਾਂ ਵੀਡੀਓ ਰਾਹੀਂ ਸੱਚ ਦਾ ਅੰਦਾਜ਼ਾ ਹੋ ਗਿਆ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਜਾਂਚ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ ਤੇ ਜਾਂਦੇ ਜਾਂਦੇ ਜਾਤ ਪਾਉਂਦੇ ਹਾਂ ਅੱਜ ਦੀਆਂ ਖਾਸ ਖਾਸ ਖਬਰਾਂ ਉੱਤੇ। ਆਗਾਮੀ ਚੋਣਾਂ ਲਈ ਅਕਾਲੀ ਦਲ ਤੇ ਭਾਜਪਾ ਦਾ ਹੋਇਆ ਗਠਜੋੜ। ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੇ ਕੀਤਾ ਵੱਡਾ ਦਾਅਵਾ। ਕੰਗ ਨੇ ਕਿਹਾ ਭਾਜਪਾ ਨੇ ਸੁਖਬੀਰ ਬਾਦਲ ਤੇ ਵਿਕਰਮ ਮਜੀਠੀਆ ਦੇ ਚੋਣ ਨਾ ਲੜਨ ਦੀ ਰੱਖੀ ਸ਼ਰਤ। ਆਮ ਆਦਮੀ ਪਾਰਟੀ ਨਾਲ ਸੰਭਾਵਿਤ ਗਠਜੋੜ ਕਾਰਨ ਕਾਂਗਰਸ 'ਚ ਬਣੀ ਟਕਰਾਅ ਦੀ ਸਥਿਤੀ। ਬਰਿੰਦਰ ਢਿੱਲੋਂ ਮਗਰੋਂ ਪ੍ਰਤਾਪ ਬਾਜਵਾ ਨੇ ਵਿੰਨੇ ਰਵਨੀਤ ਬਿੱਟੂ ਤੇ ਨਿਸ਼ਾਨੇ। ਬਾਜਵਾ ਨੇ ਕਿਹਾ ਕੁਝ ਲੋਕ ਗਠਜੋੜ ਲਈ ਕਾਲੇ, ਉਹ ਆਮ ਆਦਮੀ ਪਾਰਟੀ ਦੀ ਟਿਕਟ ਲੈ ਸਕਦੇ ਨੇ। ਕੋਟਕਪੂਰਾ ਗੋਲੀਕਾਂਡ ਮਾਮਲੇ 'ਚ ਨਵਾਂ ਮੋੜ। ਪੁਲਿਸ ਦੀ ਗੋਲੀ ਨਾਲ ਜ਼ਖਮੀ ਨਹੀਂ ਹੋਇਆ ਸੀ ਪ੍ਰਦਰਸ਼ਨਕਾਰੀ ਅਜੀਤ ਸਿੰਘ। ਸਿੱਟ ਨੇ ਅਦਾਲਤ 'ਚ ਪੇਸ਼ ਕੀਤੇ ਚਲਾਨ 'ਚ ਦਾਅਵਾ ਕੀਤਾ ਕਿ ਕਿਸੇ ਹੋਰ ਪ੍ਰਦਰਸ਼ਨਕਾਰੀ ਵੱਲੋਂ ਚਲਾਈ ਗੋਲੀ ਅਜੀਤ ਸਿੰਘ ਦੇ ਲੱਗੀ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ। ਸਾਬਕਾ ਸੰਸਦੀ ਸਕੱਤਰ ਪ੍ਰਕਾਸ਼ ਚੰਦ ਗਰਗ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵਿੱਚ ਹੋਏ ਸ਼ਾਮਲ। ਪ੍ਰਕਾਸ਼ ਚੰਦ ਗਰਗ ਬਾਦਲ ਪਰਿਵਾਰ ਨਾਲ ਨਾਰਾਜ਼ਗੀ ਦੇ ਚਲਦੇ ਪਹਿਲੇ ਹੀ ਦੇ ਚੁੱਕੇ ਸਨ ਆਪਣਾ ਅਸਤੀਫਾ। ਅਤੇ ਦੁਨੀਆ ਭਰ ਵਿੱਚ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਇਸ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਫੁੱਲਾਂ ਨਾਲ ਸਜਾਇਆ ਗਿਆ। ਦੇਸ਼ ਵਿਦੇਸ਼ ਤੋਂ ਪੁੱਜੀ ਵੱਡੀ ਗਿਣਤੀ ਵਿੱਚ ਸੰਗਤ ਹੋਈ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ। ਇਸ ਦੇ ਨਾਲ ਆਪਣੀ ਦੋਸਤ ਦੀਪਿਕਾ ਨੂੰ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਟੀਵੀ ਪੰਜਾਬ।